ਤੁਸੀਂ ਭਈਆ ਨੇ ਇੱਥੇ ਆ ਕੇ ਗੰਦ ਪਾਇਆ ਪਿਆ, ਇੱਧਰ ਰੁਕ ਰੁਕ, ਇੱਥੇ ਬਹੁਤ ਸਾਰੀ, ਦੋ ਮਿੰਟ ਤੇ ਰੁਕ। ਆਹ ਦੇਖੋ ਬਦਮਾਸ਼ੀ ਦਿਖਾਉਂਦੀ ਆ, ਬਲੈਕ ਮਿਲਰ। ਤੁਸੀਂ ਇੱਥੇ ਚੱਲ, ਉੱਥੇ ਚੱਲ, ਤੈਨੂੰ ਅੱਜ ਰੈਸਟ ਕਰਾਉਣਾ, ਦੁਕਾਨ 'ਚ ਆ ਕੇ ਤੂੰ ਹੱਲਾ ਕਰਦੀ ਆ। ਚੱਲ ਉੱਤਰ, ਆਹ ਵੀਡੀਓ ਨੂੰ ਸ਼ੇਅਰ ਕਰ ਦਿਓ। ਆਹ ਦੇਖੋ, ਇੱਥੇ ਖੜ, ਇੱਥੇ ਖੜ, ਤੂੰ ਬਲੈਕ ਮਿਨਰ ਬਣੀ ਹੋਈ ਆ, ਸਾਡੀ ਪੰਜਾਬ 'ਚ ਧੀਆਂ ਭੈਣਾਂ ਨੀ ਹੈਗੀਆਂ। ਚੱਲ ਇੱਥੇ ਭੈਣ, ਬਦਮਾਸ਼ ਜੀ ਨਾ ਹੋਵੇ ਤਾਂ ਦੱਸਦੇ ਆ। ਆਹ ਵੀਡੀਓ ਫੜ, ਬਣਾ ਇੱਕ ਮਿੰਟ, ਇੱਥੇ ਖੜ। ਆਹ ਦੇਖੋ, ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੀ। ਦੇਖੋ ਬਦਮਾਸ਼ੀ, ਹਲੇ ਵੀ ਕਹਿੰਦੀ ਗੋਲੀਆਂ ਮਾਰਾਂਗੇ, ਇਹ ਪੰਜਾਬੀਆਂ ਦੀ ਗੋਲੀ ਮਾਰਨਗੇ। ਖਰੀਦੀ ਹੋਈ ਆ, ਵੀਡੀਓ ਸ਼ੇਅਰ ਕਰੋ। ਅੱਜ ਤੂੰ ਦੇਖੋ ਇਕੱਲੀ ਬਦਮਾਸ਼ੀ ਕਰ ਰਹੀ ਆ, ਇਕੱਲੀ ਇਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ। ਇਹ ਜਨਾਨੀ ਕਹਿੰਦੀ ਇਹਨੂੰ ਪੱਗ ਲਵਾਣਾ, ਦੱਸਦੇ ਅਸੀਂ ਕਿੱਦਾਂ ਲਾਉਂਦੇ ਆ। ਪੈਸੇ ਵੀ ਲੈ ਕੇ ਗਈ ਗੱਲੇ ਨੂੰ ਕੱਢ ਕੇ, ਬਦਮਾਸ਼ੀ ਦਿਖਾ ਰਹੀ ਆ ਉਤੋਂ। ਪੁਲਿਸ ਨੂੰ ਬੁਲਾਇਆ, ਦੇਖਦੇ ਜੀ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਸੌਦਾ ਲਾਵਾਂਗਾ ਉਹਦਾ ਕੈਮਰਾ। ਇੰਨਾ ਭਈਆ ਦਾ ਠੱਲ ਪਾਉਣੀ ਪੈਣੀ ਆ, ਨਹੀਂ ਤੇ ਨਾਲ ਬੇੜਾ ਗਰਕ ਕਰ ਦੇਣਾ। ਇਹਦੀ ਸਪੋਰਟ ਦੇ ਵਿੱਚ ਆਇਆ ਸੀ, ਜਲਦੀ ਜਲਦੀ ਸ਼ੇਅਰ ਕਰ ਦਿਓ ਪੰਜਾਬੀਓ, ਜੇ ਅੱਜ ਨਾ ਜਾਗੇ ਨਾ ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥੇ ਇਹ ਪਈਏ ਪਾਉਣਗੇ, ਇਹ ਪਈਏ ਪਾਉਣਗੇ। ਲੋਕੀ ਲੱਜੀ ਨਹੀਂ ਕਹਿੰਦੇ, ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ। ਇਹਨਾਂ ਲੀਡਰਾਂ ਨੇ ਕੱਖ ਨੀ ਛੱਡਿਆ, ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਦੇ ਠੱਲ ਪਾਓ, ਪਹਿਲੇ ਤਾਂ ਇਹਨਾਂ ਦੇ ਭਈਆਂ ਦੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀ ਨਾ ਹੋਏ ਨਾ,
ਤੁਹਾਡਾ ਪੇੜਾ ਗਰਕ ਹੋ ਜਾਣਾ। ਇਹਨਾਂ ਭਈਆਂ ਨੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ, ਇਹਨਾਂ ਭਈਆਂ ਨੇ ਸਾਲਾ ਪੰਜਾਬੀ ਵੀਰਵਾਰ ਦਾ ਸਾਡੀ ਭੈਣ ਦੇ ਕੱਪੜੇ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ, ਹਾਲੇ ਵੀ ਕਹਿੰਦੀ ਤੈਨੂੰ ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ, ਪੱਗਾਂ ਲਾਹਾਂਗੇ ਤੁਹਾਡੀਆਂ। ਜਬ ਆ ਗਈ ਉਧਰ ਕਿਹਾ ਨਹੀਂ, ਆ ਦੇਖੋ ਬੰਦੇ ਗਵਾਹ ਨੇ ਸਾਡੇ ਕੋਲ, ਤੂੰ ਬੋਲ ਕੇ ਗਈ ਆ ਇਧਰ ਸੇ ਉਸ ਨੂੰ ਬੇਨਤੀ ਆ ਗੋਲੀਆਂ ਮਾਰੇਗਾ ਯੂਪੀ ਬਿਹਾਰ ਵਾਸਤੇ, ਮਰਵਾਣੇ ਗੋਲੀਆਂ, ਮਰਵਾਣੇ ਗੋਲੀਆਂ, ਮਰਵਾਣੇ ਤੂੰ ਬਦਮਾਸ਼ ਬਣੀ ਕਰਦੀ, ਤੂੰ ਕਬੂਲੀ ਮੇਲੇ ਲੈ ਕੇ ਆਓ ਯਾਰ, ਯਾਰ ਕੋਲ ਇਧਰ ਇੱਥੇ ਕਾਸ਼ੀ ਪੰਜਾਬ ਜੇ ਬੈਠੀ ਆ ਯੂਪੀ ਬਿਹਾਰ ਦੀ ਗੱਲਾਂ ਮਾਰਦੀ ਆ ਯੂਪੀ ਬਿਹਾਰ ਦੀ, ਦੇਖੋ ਪੰਜਾਬੀਓ ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਕ ਨਹੀਂ ਬੰਦਾ, ਬੰਦਕ ਨਹੀਂ ਬੰਦਾ, ਇਹਨਾਂ ਭਈਆਂ ਨੂੰ ਪੰਜਾਬ ਤੋਂ ਬਾਹਰ ਨਾ ਕੱਢੇ ਨਾ, ਇਹਨਾਂ ਨੇ ਬਿਨਾਂ ਕਰ ਦੇਣਾ। ਆਹ ਦੇਖ ਲੋ